ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ 3 ਦਿਨਾਂ ਘੋੜਿਆਂ ਦੀ ਚੈਂਪੀਅਨਸ਼ਿਪ ਦੇ ਮੁਕਾਬਲਿਆਂ ਦੀ ਸ਼ੁਰੂਆਤ ਹੋ ਗਈ ਹੈ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮਹਾਰਾਸ਼ਟਰ ਤੋਂ 500 ਦੇ ਕਰੀਬ ਨਸਲੀ ਘੋੜੇ ਸ਼ੋਅ ਵਿੱਚ ਹਿੱਸਾ ਲੈਣ ਪਹੁੰਚੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਾਰਸ ਬਰੀਡਿੰਗ ਜਿਹੜਾ ਫਾਰਮ, ਇਹਨਾਂ ਦਾ ਸੁਸਾਇਟੀ ਆ, ਉਹਨਾਂ ਨੇ ਕੰਮ ਕਰ ਰਹੇ ਨੇ ਅਤੇ ਮੈਂ ਟਿੱਕੀ ਜੀ ਅਤੇ ਮੈਂ ਤਾਂ ਇਹਨਾਂ ਨੂੰ ਉਤਸ਼ਾਹਿਤ ਕਰਨ ਲਈ ਆਇਆ। ਔਰ ਵਾਕਿਆ ਹੀ ਬੜੀ ਜਿਹੜਾ ਮੈਂ ਦੇਖਿਆ, ਸਾਡੇ ਮਾਝੇਵਾਲ ਤਾਂ ਵੀ ਸ਼ੌਕ ਸੀਗਾ, ਪਰ ਇਹਨਾਂ ਨੇ ਉਹ ਸ਼ੌਕ ਅੱਜ ਤੱਕ ਵੀ ਬਰਕਰਾਰ ਰੱਖਿਆ। ਸਾਡਾ ਤਾਂ ਪਾਕਿਸਤਾਨ ਤੋਂ ਬਾਅਦ ਤੱਕ ਸੀਗਾ, ਸਾਡੇ ਪਰਿਵਾਰ ਵੀ ਰੱਖਦੇ ਰਹੇ ਸੀ, ਪਰ ਅੱਜ ਜਿਹੜਾ ਮੈਂ ਦੇਖਣਾ ਇਸੇ ਕਰਕੇ ਮੈਂ ਆ ਕੇ ਦੇਖ ਕੇ ਆਈਏ ਕਿ ਕਿਵੇਂ ਕਿਸਾਨ ਹੋ, ਜਿਵੇਂ ਹੁਣੇ ਬੋਲਿਆ ਕਿ 28 ਘੋੜੇ ਇੱਕ ਪਰਿਵਾਰ ਦੇ ਨੇ, ਅਤੇ ਬੜੀ ਵੱਡੀ ਗੱਲ ਹੈ ਔਰ ਇਹਨੂੰ ਸਾਨੂੰ ਹੋਰ ਪੰਜਾਬੀਆਂ ਨੂੰ ਇਹਦੇ 'ਚ ਇਨਵੋਲਵ ਹੋਣਾ ਚਾਹੀਦਾ। ਸਰ, ਕਿਤੇ ਨਾ ਕਿਤੇ ਵਪਾਰ ਦਾ ਵੀ ਬਹੁਤ ਵਧੀਆ ਸਾਧਨ ਹੈ, ਸਰਕਾਰ ਇਹਨੂੰ ਪ੍ਰਮੋਟ ਕਰ ਸਕਦੀ ਹੈ। ਇਹ ਵੇਖੋ ਜੀ, ਵਪਾਰ ਦਾ ਸਾਧਨ ਵਾਕਿਆ ਜਿਹੜੀ ਫਾਰਮਿੰਗ ਆ ਜਾਂ ਜਿਹੜੀ ਚੀਜ਼ਾਂ ਨੇ, ਕੈਪਟਨ ਸਾਹਿਬ ਦਾ ਬਹੁਤ ਧਿਆਨ ਹੈ ਇਸ ਪਾਸੇ ਕਿ ਇਹਦੇ ਲਈ ਵਪਾਰ ਦੇ ਨਾਲ ਜਿੱਥੇ ਵਪਾਰ ਆ ਉੱਥੇ ਕਿਸਾਨੀ ਲਈ ਵੀ ਫਾਇਦਾ, ਅਤੇ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਉਤਸ਼ਾਹਿਤ ਕਰਨ ਲਈ ਅਤੇ ਉਹ ਅਸੀਂ ਕਰਾਂਗੇ। ਸਾਡੀ ਮੀਟਿੰਗਸ ਬਾਅਦ 'ਚ ਜਦੋਂ ਇਲੈਕਸ਼ਨ ਤੋਂ ਬਾਅਦ ਹੋਣੀ ਆ, ਉਹਦੇ 'ਚ ਅਸੀਂ ਇੱਕ ਕਮੇਟੀ ਵੀ ਬਣੀ ਆ ਕਿ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਦੇ ਨਾਲ, ਅਤੇ ਅਸੀਂ ਸਾਰਿਆਂ ਨੇ ਕਿ ਜਿਹੜੀ ਪੰਜਾਬ ਦੇ ਵਿੱਚ ਮਾਰਕੀਟਿੰਗ ਜਿਹੜੀ ਕਿਸਾਨੀ ਦੀ ਆ ਉਹਦੇ ਨਾਲ, ਅਤੇ ਉਹਦੇ ਨਾਲ ਵਪਾਰ ਦੇ ਨਾਲ ਇਹਨਾਂ ਨੂੰ ਜ਼ਰੂਰ ਲਿੰਕ ਕਰਾਂਗੇ। ਪਹਿਲੀ ਵਾਰੀ ਫਰੀਦਕੋਟ ਵਿੱਚ ਆਲ ਇੰਡੀਆ ਹਾਰਸ ਸ਼ੋਅ ਹੋ ਰਿਹਾ, ਇਹ ਮਾਰਵਾੜੀ ਅਤੇ ਨੁਕਰਾ ਬਰੀਡ ਹੈ ਜਿਹੜੀ, ਉਹਦੇ ਵਾਸਤੇ ਹਾਰਸ ਸ਼ੋਅ ਹੋ ਰਿਹਾ। ਕੱਲ੍ਹ ਨੂੰ ਸਪੋਰਟਸ ਵੀ ਹੋਣਗੀਆਂ, ਇਹ 3 ਦਿਨ ਦਾ ਸ਼ੋਅ ਹੈ, ਅਤੇ ਗੁਰੂ ਗੋਬਿੰਦ ਸਿੰਘ ਹਾਰਸ ਬਰੀਡਰ ਸੁਸਾਇਟੀ ਵੱਲੋਂ ਇਹ ਸ਼ੋਅ ਕਰਵਾਇਆ ਜਾ ਰਿਹਾ। ਮੈਂ ਬੜਾ ਧੰਨਵਾਦੀ ਹੈ ਸਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ ਦਾ, ਜਿਹੜੇ ਅੱਜ ਇੱਥੇ ਚੇਚਾ ਪਹੁੰਚੀ ਹੈ ਇਹ ਬਰੀਡਰਸ ਨੂੰ ਅਤੇ ਇਹਨਾਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਕਿਉਂਕਿ ਹਾਰਸ ਬਰੀਡਿੰਗ, ਡੇਅਰੀ ਫਾਰਮਿੰਗ ਇੱਕ ਸਹਾਇਕ ਧੰਦੇ ਨੇ ਜ਼ਿਮੀਂਦਾਰਾਂ ਵਾਸਤੇ। ਸੋ ਅਸੀਂ ਇਸ ਨੂੰ ਪ੍ਰਮੋਟ ਕਰ ਰਹੇ ਹਾਂ। ਸੋ ਇਹ ਜਿੱਥੇ ਸਾਡੇ ਇਲਾਕੇ ਵਾਸਤੇ, ਇਹ ਮੈਂ ਸਮਝਦਾ ਜਿਹੜੇ ਲੋਕ ਦੇਖ ਕੇ ਜਾਣਗੇ, ਪਿੰਡਾਂ ਵਾਲੇ, ਅੱਜ ਬੜੇ ਲੋਕ ਆਏ ਤੁਹਾਡੇ ਸਾਹਮਣੇ, ਇਹ ਦੇਖ ਕੇ ਜਾਣਗੇ, ਇਸ ਗੱਲ ਉਤਸ਼ਾਹਿਤ ਹੋਣਗੇ ਅਤੇ ਇਹਨੂੰ ਇੱਕ ਸਹਾਇਕ ਧੰਦੇ ਅਪਣਾਉਣਗੇ। ਸੋ ਮੈਂ ਫਿਰ ਤੋਂ ਜਿੱਥੇ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਬੜੇ ਉਤਸ਼ਾਹ ਨਾਲ, ਬੜੇ ਉਦਮ ਨਾਲ ਇਹ ਸ਼ੋਅ ਕਰਾਇਆ ਬੜੇ ਵੱਡੇ ਲੈਵਲ ਦਾ। ਇਸ ਮੌਕੇ ਦੂਰੋਂ ਦੂਰੋਂ ਇਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣ ਆਏ ਘੋੜੇ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਘੋੜੇ ਰੱਖਣ ਦਾ ਸ਼ੌਂਕ ਹੈ। ਉਹਨਾਂ ਦੇ ਕੋਲ ਇੱਕ ਗੋਲਡ ਸਟਾਰ ਘੋੜੇ ਦੀ ਨਸਲ ਹੈ ਜੋ ਕਿ ਸਲਮਾਨ ਖਾਨ ਨੇ ਖਰੀਦਿਆ ਸੀ, ਜਿਸ ਦੀ ਕੀਮਤ 20 ਲੱਖ ਦੇ ਕਰੀਬ ਦੱਸੀ ਜਾ ਰਹੀ ਹੈ। ਇਹ ਜੀ ਫਿਲੀ ਹੈ ਜੀ, ਵਿਸ਼ੇਰੀ, 13 ਮੰਥ ਏਜ ਹੈ ਜੀ ਇਹਦੀ, ਅਤੇ CM ਜੋ ਬਾਦਲ ਸਾਹਿਬ ਨੇ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਕੋਲ ਘੋੜਾ ਜੀ, ਰਾਜਹੰਸ ਉਸ ਦੀ ਬੱਚੀ ਹੈ ਜੀ ਇਹ, ਅਤੇ ਜੈੱਡ ਬਲੈਕ ਹੈ ਜੀ, ਮੱਥੇ ਫੁੱਲ ਹੈ ਜੀ ਇਹਦੇ, ਮਾਰਵਾੜੀ ਕੰਡੀਸ਼ਨ ਹੈ ਜੀ, ਫੁੱਲ ਪੂਰੀ ਫੁੱਲ ਕੁਆਲਿਟੀ ਹੈ ਜੀ। ਪਹਿਲਾਂ ਵੀ ਕਿਸੇ ਸ਼ੋਅ 'ਚ ਭਾਗ ਲਿਆ? ਨਹੀਂ ਜੀ, ਪਹਿਲੀ ਵਾਰ ਲੈ ਕੇ ਆਏ ਜੀ, ਛੋਟੀ ਬੱਚੀ ਹੈ ਜੀ, 13 ਮੰਥ ਦੀ। ਹਾਂਜੀ, ਸ਼ੌਂਕ ਵਜੋਂ ਰੱਖੇ ਹੋਏ ਜਾਨਵਰ, ਲਗਭਗ ਜੀ ਇਸ ਟਾਈਮ 4 ਲੱਖ ਰੁਪਈਆ ਲੱਗ ਚੁੱਕਿਆ ਜੀ ਇੱਥੇ। ਮੈਂ ਜੀ ਬਚਪਨ ਤੋਂ ਹੀ ਸਵਾਰੀ ਕਰਦਾ ਆ ਰਿਹਾ, ਮੈਂ ਪਿਤਾ ਪੁਰਖੀ ਨਿਹੰਗ ਸਿੰਘ ਪਰਿਵਾਰ 'ਚੋਂ ਘੋੜ ਸਵਾਰ ਹਾਂ, ਮੇਰੇ ਮਦਰ ਵੀ ਘੋੜ ਸਵਾਰ, ਮੇਰੇ ਨਾਨਕੇ, ਉਹਨਾਂ ਦੇ ਨਾਨਕੇ, ਮੇਰੇ ਦਾਦਕੇ, ਅਸੀਂ ਖਾਨਦਾਨੀ ਘੋੜ ਸਵਾਰ ਹਾਂ ਜੀ, ਪਿਤਾ ਪੁਰਖੀ ਰੱਖਦੇ ਆ ਰਹੇ ਪੀੜ੍ਹੀ ਦਰ ਪੀੜ੍ਹੀ। ਇਹ ਮੱਝੂ ਕੇ ਲਾਈਨ ਦੀ ਘੋੜੀ ਆ ਜੀ, ਇਹ ਖਲੀ ਦੀ ਬੱਚੀ ਆ, ਜਿਹੜੀ ਪਿਓਰ ਪੰਜਾਬ ਦੀ ਲਾਈਨ ਆ, ਅਤੇ ਉਹ ਘੋੜਾ ਵੀ ਜਿਹੜਾ ਦੂਜਾ ਸਾਡੇ ਨਾਲ ਬਲੈਕ ਕਲਰ ਦਾ, ਕਾਲੇ ਰੰਗ ਦਾ, ਉਹ ਵੀ ਮੱਝੂ ਕੇ ਲਾਈਨ ਦਾ।
ਸਾਡੇ ਕੋਲ ਰਲਾ ਮਿਲਾ ਕੇ ਜੀ 5 ਘੋੜੇ ਫਤਿਹਗੜ੍ਹ ਸਾਹਿਬ ਆ, ਅਤੇ ਉਦੋਂ ਬਾਅਦ ਜਿਹੜੇ ਸਾਡੇ ਕੋਚ ਨੇ ਕਰਨਲ ਸਰਪ੍ਰਤਾਪ ਸਿੰਘ ਜੋ ਇੰਟਰਨੈਸ਼ਨਲ ਕੋਚ ਨੇ, ਇੰਟਰਨੈਸ਼ਨਲ ਜੱਜ ਨੇ, ਇੰਟਰਨੈਸ਼ਨਲ ਪਲੇਅਰ ਰਹਿ ਚੁੱਕੇ ਆ ਰਿਟਾਇਰਡ ਕਰਨਲ ਨੇ, 15-20 ਉਹਨਾਂ ਕੋਲ ਨੇ, ਉਹ ਵੀ ਅਸੀਂ ਵਰਤ ਲੈਂਦੇ ਹਾਂ। ਨਾਲ ਸਾਡੇ ਸਰਦਾਰ ਦਲਬੀਰ ਸਿੰਘ ਗਰੇਵਾਲ ਲੁਧਿਆਣੇ ਤੋਂ ਨੇ ਅੰਕਲ ਸਾਡੇ, ਇਹ ਵੀ ਸਾਡੀ ਹਰੇਕ ਥਾਂ ਹਰ ਜਗ੍ਹਾ ਮਦਦ ਕਰਦੇ ਆ, 8-9 ਘੋੜੇ ਇਹਨਾਂ ਕੋਲ ਆ। ਜ਼ਿਕਰਯੋਗ ਹੈ ਕਿ ਇਸ ਤਰ੍ਹਾਂ ਦੇ ਚੈਂਪੀਅਨਸ਼ਿਪ ਮੁਕਾਬਲਿਆਂ ਦੇ ਨਾਲ ਪੰਜਾਬ ਦੇ ਕਿਸਾਨ ਨੂੰ ਖੇਤੀ ਦੇ ਨਾਲ ਨਾਲ ਘੋੜਿਆਂ ਦੇ ਵਪਾਰ ਦਾ ਸਹਾਇਕ ਧੰਦਾ ਕਰਨ ਦੀ ਪ੍ਰੇਰਣਾ ਮਿਲੇਗੀ। ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ, ਡੇਲੀ ਪੋਸਟ ਪੰਜਾਬੀ। ਜੇ ਤੁਹਾਡੇ ਆਇਲਸ ਵਿੱਚ 6 ਈਚ ਬੈਂਡ ਅਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।